ਕੋਰਨਡੋਨ ਹੋਟਲ ਦੀ ਸੈਰ ਕਰਨ ਤੋਂ ਬਾਅਦ ਅਲਬੇਲਾ ਟੀਵੀ ਟੀਮ ਮੈਰ ਵਕਾਸ ਦੀ ਕਿਆਦਤ ਵਿੱਚ ਹਾਲੈਂਡ ਦੀ ਮਲਕਾ ਦੇ ਮਹਿਲ ਵੱਲ ਟੁਰ ਪਈ। ਹਾਲੈਂਡ ਦੀ ਮਲਕਾ ਮੈਕਸੀਮਾ ਦੇ ਮਹਿਲ ਵੱਲ ਜਾਂਦਿਆਂ ਰਸਤੇ ਵਿੱਚ ਟੀਮ ਨੂੰ ਐਮਸਟਰਡੈਮ ਦਾ ਇੱਕ ਤਾਰੀਖੀ ਅਤੇ ਬਹੁਤ ਸੋਹਣਾ ਚਰਚ ਨਜ਼ਰ ਆਇਆ, ਜਿਹਦਾ ਤਰਜ਼ੇ ਤਮੀਰ ਮਾਹੌਲ ਨੂੰ ਹੋਰ ਸੋਹਣਾ ਬਣਾ ਰਿਹਾ ਸੀ। ਜੀ ਨਾਜ਼ਰੀਨ, ਇਹ ਬਹੁਤ ਵੱਡਾ ਚਰਚ ਹੈ, ਬਿਲਕੁਲ ਕੁਵੀਨ ਮਹਿਲ ਦੇ ਕੋਲ ਹੀ ਹੈ। ਹਾਂਜੀ, ਤੇ ਇਹ ਮਾਸ਼ਾਅੱਲਾ ਬਹੁਤ ਵੱਡਾ ਜੀ ਚਰਚ ਔਰ ਬੜਾ ਪੁਰਾਣਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਪੁਰਾਣਾ, ਔਰ ਦੇਖੋ ਕਿੰਨਾ ਖੂਬਸੂਰਤ ਬਣਿਆ ਹੋਇਆ ਹੈ। ਹਾਲੈਂਡ ਦਾ ਇਹ ਬਿਹਤਰੀਨ ਮਤਲਬ ਹੈ ਕਿ ਤਰਜ਼ੇ ਤਮੀਰ ਜਿਹੜਾ ਹੈ ਨਾ, ਉਹ ਇਸ ਚਰਚ ਦੇ ਵਿੱਚ ਨਜ਼ਰ ਆਉਂਦਾ ਹੈ। ਲੇਕਿਨ ਅਸੀਂ ਉੱਥੇ ਪਹੁੰਚਣਾ ਕੁਵੀਨ ਦੇ ਮਹਿਲ 'ਚ, ਅਤੇ ਉੱਧਰ ਨੂੰ ਚੱਲੀਏ। ਉੱਧਰ ਚਲੋ। ਮਲਕਾ ਦੇ ਮਹਿਲ ਦੇ ਕੋਲ ਪੁਰਾਣੀਆਂ ਰੀਤਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਬੱਗੀਆਂ ਵੀ ਖੜੀਆਂ ਸਨ, ਜਿਹਦੇ ਵਿੱਚ ਸਫ਼ਰ ਕਰਨ ਦੀ ਟਿਕਟ ਫੀ ਬੰਦਾ 45 ਯੂਰੋ ਸੀ। ਮਲਕਾ ਦੇ ਮਹਿਲ ਦੇ ਚਾਰ ਚੁਫੇਰੇ ਹਾਲੈਂਡ ਦੇ ਮਹਿੰਗੇ ਤਰੀਨ ਸ਼ਾਪਿੰਗ ਮਾਲ ਵੀ ਨੇ, ਜਿਹਦੇ ਵਿੱਚ ਮੈਗਨਾ ਪਲਾਜ਼ਾ ਸਰੇ ਫਹਿਰਿਸਤ ਹੈ। ਮਲਕਾ ਦੇ ਮਹਿਲ ਦੇ ਆਲ ਦੁਆਲੇ ਨਾ ਤਾਂ ਕੋਈ ਰੁਕਾਵਟ ਸੀ ਅਤੇ ਨਾ ਹੀ ਕੋਈ ਪਹਿਰਾ, ਬਲਕਿ ਮਹਿਲ ਦੇ ਸਾਹਮਣੇ ਸੋਹਣੀਆਂ ਕੁੜੀਆਂ ਅਤੇ ਮੁੰਡਿਆਂ ਨੇ ਕਲਾਈਮੈਕਸ ਜਸਟਿਸ ਦੇ ਨਾਂ ਤੋਂ ਇੱਕ ਇਹਤਜਾਜ ਕੀਤਾ। ਇਹਤਜਾਜ ਕਰਨ ਵਾਲਿਆਂ ਨਾਲ ਅਲਬੇਲਾ ਟੀਵੀ ਟੀਮ ਨੇ ਇੰਟਰਵਿਊ ਵੀ ਕੀਤਾ ਅਤੇ ਉਹਨਾਂ ਨੂੰ ਪੁੱਛਿਆ ਵੀ ਉਹ ਇਹਤਜਾਜ ਕਿਉਂ ਕਰ ਰਹੇ ਨੇ। Yes, I am from Pakistan. You're from Pakistan, yeah. All right. And you are from? Extinction Rebellion. Oh, very good. What are you doing here? We're protesting against fast fashion because right now it's Black Friday. So all the big stores are making a lot of sales, but it's really bad for the earth buying fashion again and again because there's microplastics that comes out of the fabric, which ruins complete ecosystems. There's a lot of inequality that is being supported by the fashion system, and right now we're organizing a protest act to show that fast fashion is not the way to go. Hello, where are you from? We're from Extinction Rebellion Fashion Action. Okay, what are you doing here? We're doing a sustainable fashion show to protest against the consumerist nature of Black Friday and to show that there's a better way in which we can make clothes and make a fairer world. And I'm gonna join the party now, so you should probably go too. Climate justice. Yes. What do you want? Climate justice. Climate justice for everyone? Yes. And I want it now. That's all I have to say. Come in. Oh, yeah, yeah. They are saying that we need justice. Justice for what? Why do you want? Well, for all the people. We just want a good world to live on. And so the fashion industry is one of the many industries that just destroy. What do you want? What do we want? Yes, okay, so today is Black Friday. Okay. Yeah, you're aware of Black Friday? So we see Black Friday as a massive expression of the consumer culture. Okay. Yeah. So we are living in a climate and ecological crisis, meaning that animal and plant species are getting extinct. Okay. The earth is warming. Yeah, I think we can agree on that. Okay. To have any chance on changing this, we need to consume less. We need not economic growth, but economic downscaling. Thank you very much. This is what we want. So that's why we're having an action today. Also sending out a message to the fashion industry. Because as you maybe know, the fashion industry creates a lot of problems with toxic waste, slavery level loans and working conditions for people in poor countries so that we can buy and keep buying cheap clothing and products in general. Okay, yes, I understand. Thank you very much. Thanks. How queen da queen da mahal hai aur queen pakistan ch hai ਔਰ ਉਹਦੇ ਮਹਿਲ ਦੇ ਸਾਹਮਣੇ ਲੋਕ ਇਨਸਾਫ ਮੰਗ ਰਹੇ। ਖੂਬਸੂਰਤ ਇਹਤਜਾਜ ਹੋ ਰਿਹਾ ਖੁਸ਼ੀ ਖੁਸ਼ੀ, ਔਰ
ਕੋਈ ਇੱਥੇ ਪੈਰਾਂ ਨੂੰ ਅੱਗ ਨਹੀਂ ਲੱਗ ਰਹੀ, ਕੋਈ ਨਾਰੇਬਾਜ਼ੀ ਨਹੀਂ, ਕੁਛ ਨਿਕਾਰ ਇਹ ਤਾਂ ਸਿਰਫ ਪੈਰਾਂ ਨੂੰ ਅੱਗ ਲੱਗੀ। ਇਹ ਜਨਾਬ ਸਾਹਿਬ ਕਲਾਈਮੈਕਸ ਜਸਟਿਸ ਘੁਮਾ ਕੇ ਦਿਖਾਓ, ਸਭ ਕਲਾਈਮੈਕਸ ਜਸਟਿਸ ਮੰਗ ਰਹੇ ਨੇ। ਲਓ ਜੀ, ਅਸੀਂ ਇੱਥੋਂ ਹੁਣ ਇਜਾਜ਼ਤ ਚਾਹਵਾਂਗੇ, ਤੁਹਾਨੂੰ ਹੋਰ ਚੀਜ਼ਾਂ ਵਿਖਾਈਏ। ਇਹ ਲੋਕ ਚਾਹੁੰਦੇ ਨੇ ਕਿ ਜਿਹੜੇ ਗਲੀਆਂ ਮੁਹੱਲਿਆਂ 'ਚ ਅਸੀਂ ਕੱਪੜੇ ਪਾਉਂਦੇ ਹਾਂ, ਜਿਹੜੇ ਗਲੀਆਂ ਮੁਹੱਲਿਆਂ 'ਚ ਅਸੀਂ ਕੱਪੜੇ ਪਾਉਂਦੇ ਹਾਂ, ਸਾਨੂੰ ਚਾਹੀਦਾ। ਇਸ ਵਾਸਤੇ ਉਹ ਫੈਸ਼ਨ ਆਮ ਕਰੋ ਕਿ ਜਿਹੜਾ ਸਾਰੇ ਪਾ ਸਕਣ। ਇਹਤਜਾਜ ਖਤਮ ਹੋਇਆ ਤੇ ਅਲਬੇਲਾ ਟੀਵੀ ਟੀਮ ਮਦਾਮ ਤੁਸਾਓ ਮਿਊਜ਼ੀਅਮ ਦੇ ਅੱਗੇ ਪਹੁੰਚ ਗਈ, ਜਿੱਥੇ ਮਸ਼ਹੂਰ ਸ਼ਖਸੀਅਤ ਦੇ ਮੂਮੀ ਮੁਜੱਸਮੇ ਰੱਖੇ ਗਏ ਨੇ। ਜੀ ਨਾਜ਼ਰੀਨ, ਅਸੀਂ ਸ਼ੋਰ 'ਚੋਂ ਜ਼ਰਾ ਥੋੜ੍ਹਾ ਜਿਹਾ ਬਾਹਰ ਆਏ ਹਾਂ। ਉਹ ਕੋਈ ਟਾਇਰ ਨਹੀਂ ਸੀ ਜਲਾ ਰਹੇ, ਉਹ ਖੁਸ਼ੀ ਦਾ ਇਜ਼ਹਾਰ ਕਰ ਰਹੇ ਸੀ। ਬਲੈਕ ਡੇ ਨੂੰ ਮਨਾ ਰਹੇ ਨੇ, ਬਲੈਕ ਫਰਾਈਡੇ ਨੂੰ, ਅਤੇ ਪਿੱਛੇ ਸਾਡੇ ਜੀ ਆ ਮਦਾਮ ਤੁਸਾਏ ਮਿਊਜ਼ੀਅਮ, ਇਹ ਬੜਾ ਮਸ਼ਹੂਰ ਹੈ। ਇਹ ਕਾਹਦੇ ਵਾਸਤੇ ਰਾਣਾ ਸਾਹਿਬ? ਸਾਰੇ ਐਕਟਰਾਂ ਦੇ ਵੱਡੀ ਸ਼ਖਸੀਅਤ ਦੇ ਮੋਮੀ ਮੁਜੱਸਮੇ ਬਣਾ ਕੇ ਰੱਖੇ ਨੇ ਉਹਨਾਂ ਨੇ। ਅੱਛਾ ਜੀ, ਹਾਂਜੀ। ਮਦਾਮ ਤੁਸਾਓ ਮਿਊਜ਼ੀਅਮ ਦੇ ਨਾਲ ਹੀ ਇੱਕ ਬਜ਼ੁਰਗ ਵੀ ਖਲੋਤਾ ਸੀ ਜਿਹੜਾ ਪੈਸੇ ਲੈ ਕੇ ਦੁਆਵਾਂ ਦੇ ਰਿਹਾ ਸੀ। ਮੇਹਰ ਵਿਕਾਸ ਨੇ ਉਸ ਬਜ਼ੁਰਗ ਨੂੰ ਪੈਸੇ ਦਿੱਤੇ ਅਤੇ ਅਲਬੇਲਾ ਟੀਵੀ ਟੀਮ ਨੇ ਬਜ਼ੁਰਗ ਨਾਲ ਗੱਲਬਾਤ ਕੀਤੀ। ਇਹ ਸਾਡੇ ਬਜ਼ੁਰਗ ਨੇ ਅਤੇ ਇਹਨਾਂ ਲਈ ਅਸੀਂ ਅਲਬੇਲਾ ਟੀਵੀ ਵਾਸਤੇ ਦੁਆ ਕਰਾਉਣ ਲੱਗੇ ਹਾਂ, ਅਤੇ ਬੜੇ ਨਾਈਸ ਆਦਮੀ ਨੇ। ਬਜ਼ੁਰਗਾਂ ਦੀ ਦੁਆ 'ਚ ਬੜੀ ਬਰਕਤ ਹੁੰਦੀ ਹੈ, ਔਰ ਕਾਫੀ ਦੇਰ ਤੋਂ ਇੱਥੇ ਨੇ ਅਤੇ ਇੱਥੇ ਇਹ ਓਕੇ। ਥੈਂਕ ਯੂ ਸੋ ਮਚ, ਗੋਡ ਬਲੈਸ ਯੂ ਐਂਡ ਹੈਵ ਅ ਗੁੱਡ ਡੇ ਐਂਡ ਐਵਰੀਵਨ, ਪੋਜ਼ਿਟਿਵਿਟੀ ਫਰੋਮ ਪੀਪਲ ਆਫ ਪਾਕਿਸਤਾਨ and happy new year. Thank you very much. Happy Christmas day mubarak. Wow, Christmas day, happy birthday. Christmas day everybody and happy new year. Yes. Okay. Thank you so much. Christmas ਦੀਆਂ ਖੁਸ਼ੀਆਂ ਦੁਬਾਲਾ ਕਰਨ ਲਈ ਸਾਰੀਆਂ ਗਲੀਆਂ ਤੇ ਬਾਜ਼ਾਰ ਲਾਈਟਾਂ ਨਾਲ ਭਰੇ ਹੋਏ ਸਨ। ਅਲਬੇਲਾ ਟੀਵੀ ਟੀਮ ਉਹਨਾਂ ਲਾਈਟਾਂ ਨੂੰ ਵੇਖਦਿਆਂ ਵੇਖਦਿਆਂ ਐਮਸਟਰਡੈਮ ਸੈਂਟਰਲ ਸਟੇਸ਼ਨ ਵੱਲ ਟੁਰ ਪਈ। ਜੀ ਨਾਜ਼ਰੀਨ, ਇਸ ਵੇਲੇ ਲਾਈਟਾਂ ਜਲ ਪਈਆਂ ਨੇ ਕ੍ਰਿਸਮਸ ਦੀਆਂ, ਕਿਉਂਕਿ ਜਦੋਂ ਕ੍ਰਿਸਮਸ ਡੇ ਹੁੰਦਾ ਹੈ ਇਹ ਲਾਈਟਾਂ ਇੱਥੇ ਲੱਗ ਜਾਂਦੀਆਂ ਨੇ ਆਟੋਮੈਟਿਕ, ਇਹ ਪੂਰਾ ਮਹੀਨਾ ਜਲਦੀਆਂ ਨੇ ਇਸ ਤਰ੍ਹਾਂ ਹੀ। ਇੱਕ ਮੌਲ ਹੈ ਬੜਾ ਮਹਿੰਗਾ, ਪਤਾ ਨਹੀਂ ਦੁਬਈ ਮੌਲ ਹੈ ਕਿਹੜਾ ਜੀ, ਇਹ ਜਿੱਬੀ ਜੀ, ਬਾਈਨ ਕਰੋਫ, ਇਹ ਬੜਾ ਮਹਿੰਗਾ ਤਰੀਨ ਹੈ ਲਫਜ਼ ਹੈ ਜੀ। ਇਹ ਤੁਸੀਂ ਇਹ ਦੇਖੋ ਕਿ ਸਰ ਲਾਈਟਾਂ ਮਲ ਗਈਆਂ, ਕੋਈ ਇੱਥੇ ਲੋਡ ਸ਼ੇਡਿੰਗ ਨਹੀਂ, ਕੋਈ ਜਨਰੇਟਰ ਨਹੀਂ ਲੱਗਾ, ਹਰ ਚੀਜ਼ ਸਰਕਾਰੀ ਤੌਰ 'ਤੇ ਅਪ ਟੂ ਡੇਟ ਚੱਲ ਰਹੀ ਹਰ ਚੀਜ਼। ਮਦਾਮ ਤਸਾਓ ਦਾ ਤੁਸੀਂ ਦੇਖਿਆ ਮਿਊਜ਼ੀਅਮ ਵੀ, ਕੁਈਨ ਦਾ ਮਹੱਲ ਵੀ ਦੇਖਿਆ ਤੁਸੀਂ, ਉੱਥੇ ਇਹਤਜਾਜ ਵੀ ਦੇਖਿਆ ਤੁਸੀਂ, ਉਹ ਬਜ਼ੁਰਗ ਕੋਲੋਂ ਅਲਵਿਲਾ ਟੀਵੀ ਲਈ ਦਵਾਈ ਕਹਿਣ ਡਿਆ, ਦੁਆ, ਔਰ ਉਹ ਕਹਿੰਦੇ ਪੈਸੇ ਦੇ ਕੇ ਦੁਆ ਕਰਾਉਣੀ ਪੈਂਦੀ, ਉਹ ਹਰ ਜਗ੍ਹਾ ਪੈਸੇ ਦੇ ਕੇ ਦੁਆ ਕਰਾਉਣੀ ਪੈਂਦੀ ਹੈ। ਜਿੰਨੇ ਪੈਸੇ ਤੁਸੀਂ ਜ਼ਿਆਦਾ ਦਿਓਗੇ ਓਨੇ ਹੀ ਜ਼ਿਆਦਾ ਉਹ ਪਰਫੈਕਟ ਔਰ ਮਜ਼ਬੂਤ ਦੁਆ ਕਰਦੇ ਨੇ। ਮੈਂ 3 ਯੂਰੋ ਦੀ ਕਰਾਈ ਦੁਆ। ਹਾਂਜੀ, 3 ਯੂਰੋ ਦੀ, 3 ਯੂਰੋ ਦੀ, ਬੜੀ ਗੱਲ ਹੈ। ਔਰ ਦੂਸਰੀ ਗੱਲ ਇਹ ਕਿ ਬਿਹਤਰੀਨ ਜਗ੍ਹਾ ਹੈ ਜਿੱਥੇ ਅਸੀਂ ਖੜ੍ਹੇ ਹਾਂ, ਐਮਸਟਰਡੈਮ ਹੋਲੈਂਡ। ਦੇਖੋ ਪਬਲਿਕ ਲਈ ਕਿੱਡੀ ਅੱਛੀ ਪਲੇਸ ਉਹਨਾਂ ਨੇ ਬਣਾਈ ਹੈ ਕਿ ਇੱਥੇ ਆ ਕੇ ਤੁਸੀਂ, ਮਤਲਬ ਪਾਕਿਸਤਾਨ 'ਚ ਕਿਸੇ ਕੋਲ ਨਾ ਜਾ ਸਕਦੇ। ਤੋਬਾ ਤੋਬਾ
ਤੁਸੀਂ ਦੂਰੋਂ ਇਸ਼ਾਰਾ ਕਰਦੇ ਹੋ ਬੜੀ ਦੂਰੋਂ ਵੀ ਉੱਥੇ ਕਿਤੇ ਸਦਰ ਦਾ ਘਰ ਹੈਗਾ ਸੁਣਿਆ ਉੱਥੇ ਹੁੰਦਾ ਚਲੋ ਅੱਲਾ ਕਰੇ ਸਾਡੇ ਪਾਕਿਸਤਾਨ ਬਿਹਤਰੀ ਆਵੇ ਇਨਸ਼ਾ ਅੱਲਾ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਵੀ ਇਸ ਤਰ੍ਹਾਂ ਹੀ ਕਰੀਬ ਹੋਵਾਂਗੇ ਜੀ ਪਾਕ ਫੌਜ ਨੂੰ ਪਾਕਿਸਤਾਨ ਦੀ ਫੌਜ ਨੂੰ ਸਲਾਮ ਕਰਨੇ ਆ ਕਿ ਜਿਹਨਾਂ ਦੀਆਂ ਕੁਰਬਾਨੀਆਂ ਨਾਲ ਅੱਜ ਅਸੀਂ ਮੁਲਕ ਜਿਹੜਾ ਨਾ ਅਮਨ ਦਾ ਗਹਿਵਾਰਾ ਬਣਦਾ ਜਾ ਰਿਹਾ ਹੈ ਕਿਉਂ ਨਹੀਂ ਪਾਕ ਫੌਜ ਸਾਡੀ ਜ਼ਿੰਦਾਬਾਦ ਹੈ ਬਿਲਕੁਲ ਪਾਕਿਸਤਾਨ ਜ਼ਿੰਦਾਬਾਦ ਔਰ ਪਾਕ ਫੌਜ ਜ਼ਿੰਦਾਬਾਦ ਅਸੀਂ ਇੱਥੇ ਦਯਾਰੇ ਗਰ ਯੂਰਪ 'ਚ ਰਹਿ ਕੇ ਵੀ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਲਾ ਰਹੇ ਹਾਂ ਕਿਉਂ ਨਹੀਂ ਪਾਕਿਸਤਾਨ ਸਾਡੀ ਜਿੰਦ ਜਾਨ ਹੈ ਅਸੀਂ ਪਹਿਚਾਣ ਆ ਅਸੀਂ ਮਤਲਬ ਕਿ ਪਾਕਿਸਤਾਨ ਦੇ ਸਫੀਰ ਹਾਂ ਅਸੀਂ ਇੱਥੇ ਆਏ ਹਾਂ ਅਸੀਂ ਇਹਨਾਂ ਮੁਲਕਾਂ ਜਾਂਦੇ ਹਾਂ ਸਾਨੂੰ ਬੜਾ ਫਖਰ ਹੁੰਦਾ ਕਿ ਅਸੀਂ ਪਾਕਿਸਤਾਨੀ ਹਾਂ ਤੇ ਆਓ ਹੁਣ ਚੱਲੀਏ ਫਿਰ ਸੈਂਟਰਲ ਸਟੇਸ਼ਨ ਵੱਲ ਚਲੋ ਜੀ ਆ ਜਾਓ ਅਗਰ ਆਪ ਹਮਾਰੀ ਮਜ਼ੀਦ ਵੀਡੀਓਜ਼ ਦੇਖਣਾ ਚਾਹਤੇ ਹੈ ਤੋ ਹਮਾਰਾ ਚੈਨਲ ਸਬਸਕ੍ਰਾਈਬ ਕਰੇਂ ਔਰ ਬੈਲ ਆਈਕੋਨ ਦਬਾ ਦੇਂ ਐਸੇ ਕਰਕੇ